हाँ जी, ਆਪਾਂ ਕਰ ਰਹੇ ਹਾਂ ਜੀ ਅੱਜ ਪਲਸਤਰ ਜੀ। ਅੱਜ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਇਸ ਕਰਕੇ ਪਲਸਤਰ ਬਹੁਤ ਜ਼ਿਆਦਾ ਸੁੱਕ ਰਿਹਾ। ਆਪ ਦੇਖ ਸਕਦੇ ਹੋ ਗਰਮੀ ਦੇ ਵਿੱਚ ਪਲਸਤਰ ਬਹੁਤ ਜ਼ਿਆਦਾ ਸੁੱਕਦਾ, ਇਸ ਲਈ ਪਲਸਤਰ ਜ਼ਿਆਦਾਤਰ ਸਰਦੀ ਦੇ ਵਿੱਚ ਹੀ ਕਰਨਾ ਚਾਹੀਦਾ ਹੈ। ਬਹੁਤ ਜ਼ਿਆਦਾ ਗਰਮੀ ਦੇ ਵਿੱਚ ਪਲਸਤਰ ਜਿਹੜਾ ਉਹ ਖੁਸ਼ਕ ਹੋ ਜਾਂਦਾ ਹੈ ਤੇ ਇਹਦੀ ਪਕੜ ਜ਼ਿਆਦਾ ਨਹੀਂ ਹੁੰਦੀ, ਇਹ ਬਹੁਤ ਜ਼ਿਆਦਾ ਹੀ ਜਲਦੀ ਹੀ ਇਹ ਭੁਰਨ ਲੱਗ ਜਾਂਦਾ ਹੈ।